सतनाम श्री वाहिगुरु साहिब जी चौपाई ज्ञाते श्री नानक सुखदाई सिखन सोहम बणत बनाई दैवक सो श्री अर्जन पाठा पूर्ण करहो सबन अभिलाखा। वाहिगुरु जी का खालसा वाहिगुरु जी की फतेह। गुरु की साजी नवाजी होई। गुरु रूप साध संगत जी आप जी अत्यंत वडभागे हो संध्या दे दीवाना च गुरु चरणा च हाजरियां भर के गुरु महाराज दी खुशियां प्राप्त कर रहे हो। अज सारे संसार भर दे विच खुशी दा दिहाड़ा गुरु नानक देव जी महाराज दे विआह दा पूर्व है। सच्चे पातशाह जी बटाले नगर दे विच बरात लैके गए सी। सत्कारयोग जगत माता माता जी माता सुलखणी जी दे नाल गुरु नानक देव जी का आनंद कार्ज विआह अज वाले दिन सन 1488 ईस्वी 1545 बिक्रमी च होया सी। और सतगुरु पातशाह जी महाराज ने ग्रिस्त की महिमा वड्याई महानता प्रगट की। सो गुरु खालसा साध संगत जी सतगुरु साहब जी महाराज धन श्री गुरु नानक देव जी के विआह दियां सारी संगतां नूं लख लख वधाइयां होण। हुण कथा चल रही है श्री गुरु हरगोबिंद साहब जी के रिश्ते की। दीवान चंदू की लड़की सदा कौर का रिश्ता जो लागी गुरु महाराज नाल छेवें पातशाह नाल करके गए ते चंदू नूं दस्या कि तुहाडी लड़की का रिश्ता बड़े महान पवित्र कार्ज करके आए हाँ। चंदू कह लगा तुसीं चुबारे दी इट मोरी नूं ला आए हो। आप ते चंदू चुबारा बन गया गुरु घर नूं मोरी दस्या। यानी अपनी माया दा अपने अहुदे दा अपनी पदवी दा हंकार करके ते गुरु साहिब जी नूं जदों इह संगत ने दिल्ली दे ने लिख के भेजिया कि महाराज दा रिश्ता नहीं लेना। गुरु साहब ने ऐन मौके ते जदों सगन पैण वाला सी दिल्ली दी संगत वल्लों उह चिट्ठी पहुँच गई ते महाराज ने जवाब दिता वी असीं इह रिश्ता नहीं लेना। चंदू दे लागी बथेरियां मिन्नतां करन लग पए पर महाराज ने वचन किया भी असीं गरीब सिख का कोई रिश्ता लवांगे किसी मायाधारी अन्ने बोले का रिश्ता गुरु घर नाल नहीं जुड़ सकता। उस वेले बाबा नारायण दास जी जो भाई पारो ब्रह्म ज्ञानी के पोतरे सन उत्थे बैठे हुए सन हाथ जोड़ के खड़े हो गए कहन लगे महाराज मेरी बेटी दमोदरी वर योग है 7 साल की है दमोदरी का रिश्ता श्री हरगोबिंद जी वास्ते प्रवान कर लो। तो गुरु अर्जन देव जी ने इस रिश्ते मंजूरी दे दी है। यह रिश्ता प्रवान होया गुरु साहब हुक्म दे रहे ने भी ये सगन प्रवान किया जाए। बाबा नारायण दास जी गुरु हरगोबिंद साहब के मत्थे ते इस सगाई का टिक्का लाएंगे। आओ एक कथा सरवण करिए प्यार नाल आखिए सतनाम श्री वाहे गुरु साहिब जी। सतनाम श्री वाहे गुरु साहिब जी। ज्ञाते श्री नानक सुखदाई इस करके सुखां दे दाते साहिब श्री गुरु नानक देव जी महाराज सच्चे पातशाह नूं याद करके सिखन सोहम बणत बनाई। गुरु महाराज कहिंदे असीं सिखां नाल ही रिश्ता रखना है। गुरु नानक साहिब ने निमाणियां नूं माण दिता हंकारियां नाल रिश्ता नहीं रखना। हाँ जी दैवक सो श्री अर्जन पाठा महाराज सच्चे पातशाह जी ने बाबा बुढ़ा जी वर्गे महापुरशां नूं बेनती की पूरन करो सगन अभिलाखा। के संगत दी इच्छा है सारे व्याहे सगन वेखण वास्ते आए ने श्री हरगोबिंद जी का सगन पा दिओ। इह नाता लीजै हित साथ एक रिश्ता भाई पारो जी की पड़पोतरी का है जेडे ब्रह्म ज्ञानी होए ने। महाराज गुरु अमरदास जी ने भाई पारो जी नूं परमहंस की पदवी दित्ती सी। भाई पारो परमहंस पूरे सतगुर कृपा धारी उन्हां दी पड़पोतरी पोतरे की बेटी बीबी माता दमोदरी जी होए जिन्हां दे अगों फिर पोतरे गुरु हर राय साहब जी होए।
कैसी महान पवित्र आत्मावां एक साथ संगत जी माता दमोदरी जी उन्हां दा रिश्ता लैण वास्ते गुरु साहब जी ने हां करती पंजवें पातशाह ने। हाँ जी देहो टीका हर गोबिंद माथ। महाराज गुरु अर्जन देव जी कहिंदे बाबा नारायण दास जी तुहाडी बेटी दा रिश्ता असीं प्रवान करदे हां ते श्री हरगोबिंद दे मत्थे ते इह सगाई दा टिक्का लवाओ। ਜੋ ਸਮੱਗਰੀ ਚਾਹੀਦੀ ਹੈ ਸਗਨ ਦੀ ਉਹ ਲੈ ਆਓ। ਨਾਰਾਇਣ ਦਾਸ ਮੰਗਾਈ। ਬਾਬਾ ਨਾਰਾਇਣ ਦਾਸ ਜੀ ਨੇ ਤੁਰਤ ਹੀ ਉਹ ਸਮਾਨ ਜਿਹੜਾ ਚਾਹੀਦਾ ਹੁੰਦਾ ਸਗਨ ਪਾਉਣ ਵਾਸਤੇ ਛੁਹਾਰੇ ਜਾਂ ਖੋਪੇ ਗਿਰੀਆਂ ਮਿਸ਼ਰੀ ਵਗੈਰਾ ਮਿਠਾਈ ਉਹ ਉਸੇ ਵੇਲੇ ਮੰਗਾ ਲਈ। ਹਾਂਜੀ ਹਰਗੋਬਿੰਦ ਦੀ ਝੋਲੀ ਤੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਝੋਲੀ ਵਿੱਚ ਇਹ ਸਗਨ ਪਾ ਦਿੱਤਾ। ਭਾਈ ਸਗਨ ਕੇ ਖੁਸ਼ੀ ਨਾ ਥੋਰੀ ਸਾਰੀ ਸੰਗਤ ਨੂੰ ਬੜੀ ਖੁਸ਼ੀ ਹੋਈ। ਕੋਈ ਅੰਤ ਨਹੀਂ ਰਿਹਾ ਸੰਗਤ ਦੀ ਖੁਸ਼ੀ ਦਾ। ਸਾਰਿਆਂ ਨੇ ਖੁਸ਼ੀ ਦੇ ਜਕਾਰੇ ਗਜਾਏ ਵੀ ਮਹਾਰਾਜ ਸ੍ਰੀ ਹਰਗੋਬਿੰਦ ਜੀ ਦਾ ਰਿਸ਼ਤਾ ਹੋ ਗਿਆ ਹੈ। ਹਾਂਜੀ ਮਸਤਕ ਟੀਕਾ ਤੇ ਬਾਬਾ ਨਾਰਾਇਣ ਦਾਸ ਜੀ ਨੇ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਸਗਨ ਦੇ ਕੇ ਉਹਨਾਂ ਦੇ ਮੱਥੇ ਤੇ ਸਗਾਈ ਦਾ ਟਿੱਕਾ ਲਗਾ ਦਿੱਤਾ। ਬੜਾ ਸੋਹਣਾ ਕੇਸਰ ਚੰਦਨ ਦਾ ਟਿੱਕਾ ਸ੍ਰੀ ਹਰਗੋਬਿੰਦ ਜੀ ਦੇ ਮੱਥੇ ਤੇ ਬਿਰਾਜਮਾਨ ਸੋਭਾ ਪਾ ਰਿਹਾ ਹੈ। ਦੋਹਰਾ ਕੇਸਰ ਤਿਲਕ ਸੋ ਦੇਵ ਗੁਰ। ਸਤਿਗੁਰੂ ਜੀ ਦੇ ਮੱਥੇ ਤੇ ਕੇਸਰ ਦਾ ਤਿਲਕ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਦੇ ਮੱਥੇ ਤੇ ਲੱਗਾ ਬੜਾ ਹੀ ਸੋਹਣਾ ਲੱਗ ਰਿਹਾ ਹੈ। ਹਾਂਜੀ ਤਿਸਕੇ ਮੰਡਲ ਆਏ। ਸਾਧ ਸੰਗਤ ਜੀ ਬੜਾ ਹੀ ਸੁੰਦਰ ਸਰੂਪ ਸੀ ਮਹਾਰਾਜ ਛੇਵੇਂ ਪਾਤਸ਼ਾਹ ਦਾ। ਸਾਰੀ ਦੁਨੀਆਂ ਦੀ ਸੁੰਦਰਤਾ ਇਕੱਠੀ ਕਰ ਲਈਏ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਪੈਰਾਂ ਦੇ ਨਹੁੰ ਦੀ ਬਰਾਬਰੀ ਨਹੀਂ ਕਰ ਸਕਦੇ। ਇੰਨੇ ਸੁੰਦਰ ਸਰੂਪ ਮਹਾਰਾਜ ਛੇਵੇਂ ਪਾਤਸ਼ਾਹ ਜੀ ਹੋਏ। ਹਾਂਜੀ ਮਹਾਰਾਜ ਜੀ ਦੇ ਮੱਥੇ ਦੇ ਉੱਤੇ ਸੋਹਣਾ ਤਿਲਕ ਏਦਾਂ ਸੋਭਾ ਪਾਉਂਦਾ ਹੈ। ਰਾਸ ਰਾਹੂ ਤੇ ਪਾਏ ਉਹ ਕਹਿੰਦੇ ਜਿਵੇਂ ਰਾਹੂ ਤੋਂ ਡਰ ਕੇ ਚੰਦਰਮਾ ਲੁਕ ਜਾਂਦਾ ਹੈ। ਇੱਕ ਪਾਸੇ ਇੱਕ ਚੌਲ ਦਾ ਨਿਸ਼ਾਨ ਹੈ, ਇੱਕ ਕੇਸਰ ਹੈ, ਇੱਦਾਂ ਮੱਥੇ ਤੇ ਲਾਇਆ ਹੋਇਆ ਤਿਲਕ ਸੋਭਦਾ ਹੈ। ਹਾਂਜੀ ਚੌਪਈ ਧੰਨ ਧੰਨ ਸਭ ਸਭਾ ਬਖਾਨਾ। ਸਾਧ ਸੰਗਤ ਜੀ ਸਾਰੀ ਸੰਗਤ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਾਪ ਕਰ ਰਹੀ ਹੈ। ਧੰਨ ਧੰਨ ਕਰ ਰਹੀ ਹੈ ਸੰਗਤ ਧੰਨ ਗੁਰੂ ਰਾਮਦਾਸ ਧੰਨ ਗੁਰੂ ਨਾਨਕ ਸਾਹਿਬ। ਹਾਂਜੀ ਦਾਸ ਨਾਰਾਇਣ ਬਹੁ ਸਨਮਾਨਾ ਤੇ ਬਾਬਾ ਨਾਰਾਇਣ ਦਾਸ ਦਾ ਸਾਰੀ ਸੰਗਤ ਨੇ ਧੰਨਵਾਦ ਕੀਤਾ ਕਿ ਇਹ ਗੁਰਮੁਖ ਨੇ ਸਾਡੀ ਮਨ ਦੀ ਖੁਸ਼ੀ ਬਣਾ ਦਿੱਤੀ ਹੈ। ਨਹੀਂ ਤਾਂ ਇੱਕ ਵਾਰੀ ਤਾਂ ਨਿਰਾਸ਼ ਹੋ ਗਈ ਸੀ ਸੰਗਤ। ਸੰਗਤ ਆਈ ਸੀ ਸਗਨ ਦਾ ਰਿਸ਼ਤੇ ਦਾ ਸਾਰਾ ਪ੍ਰੋਗਰਾਮ ਦੇਖਣ, ਜਦੋਂ ਗੁਰੂ ਸਾਹਿਬ ਨੇ ਨਾ ਕਰਤੀ ਚੰਦੂ ਦੀ ਬੇਟੀ ਦਾ ਰਿਸ਼ਤਾ ਨਹੀਂ ਲੈਣਾ, ਉਹ ਸਾਰੀ ਖੁਸ਼ੀ ਇੱਕ ਵਾਰੀ ਖਤਮ ਹੋ ਗਈ ਸੀ। ਸਾਰੇ ਪਰੇਸ਼ਾਨ ਹੋ ਗਏ ਸਨ, ਸਾਰੀ ਸੰਗਤ ਚਿੰਤਾ 'ਚ ਪੈ ਗਈ ਸੀ। ਹੁਣ ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਸਗਨ ਬਾਬਾ ਨਾਰਾਇਣ ਦਾਸ ਜੀ ਵੱਲੋਂ ਆ ਗਿਆ ਰਿਸ਼ਤਾ, ਸਾਰੀ ਸੰਗਤ ਖੁਸ਼ ਹੋ ਗਈ। ਸਾਰੀ ਸੰਗਤ ਕਹਿੰਦੀ ਹੈ ਬਾਬਾ ਜੀ ਤੁਹਾਨੂੰ ਤੁਸੀਂ ਜਿਹੜੀ ਸਾਡੇ ਮਨ ਦੀ ਖੁਸ਼ੀ ਕਾਇਮ ਰੱਖ ਲਈ ਹੈ। ਹਾਂਜੀ ਉੱਥੇ ਹੀ ਸਾਧ ਸੰਗਤ ਜੀ ਅੰਮ੍ਰਿਤਸਰ ਦੇ ਰਹਿਣ ਵਾਲੇ ਇੱਕ ਬਾਬਾ ਹਰੀ ਚੰਦ ਜੀ ਖੱਤਰੀ ਬੈਠੇ ਹੋਏ ਸਨ। ਉਹਨਾਂ ਦਾ ਗੋਤ ਸੀ ਲੰਮ, ਖੱਤਰੀ ਜਾਤੀ ਸੀ, ਗੋਤ ਲੰਮ ਸੀ। ਹਾਂਜੀ ਉਹ ਸੰਗਤ 'ਚ ਬੈਠੇ ਹੋਏ ਸਨ ਅਤੇ ਬਾਬਾ ਹਰੀਦਾਸ ਜੀ ਨੇ ਹਰੀਚੰਦ ਜੀ ਨੇ ਏਦਾਂ ਸੋਚਿਆ ਕਿ ਬੜਾ ਵਧੀਆ ਮੌਕਾ ਹੈ, ਇਸ ਤੋਂ ਵਧੀਆ ਹੋਰ ਕਿਹੜੀ ਗੱਲ ਹੋ ਸਕਦੀ ਹੈ। ਮੇਰੇ ਘਰ ਵੀ ਬੇਟੀ ਹੈ, ਮੈਂ ਆਪਣੀ ਬੇਟੀ ਦਾ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਰਿਸ਼ਤਾ ਦੇ ਰਿਹਾ। ਬਾਬਾ ਨਾਰਾਇਣ ਦਾਸ ਜੀ ਨੇ ਆਪਣੀ ਬੇਟੀ ਦਾ ਰਿਸ਼ਤਾ ਦਿੱਤਾ ਤੇ ਨਾਲ ਹੀ ਬਾਬਾ ਹਰੀਚੰਦ ਜੀ ਦਾ ਮਨ ਬਣ ਗਿਆ ਕਿ ਮੈਂ ਵੀ ਆਪਣੀ ਬੇਟੀ ਸ੍ਰੀ ਹਰਗੋਬਿੰਦ ਜੀ ਦੇ ਚਰਨਾਂ ਦੀ ਦਾਸੀ ਬਣਾ ਦਿਆ। ਹਾਂਜੀ ਇਹ ਮੌਕਾ ਹੈ ਚੰਗਾ, ਮੈਂ ਬੇਨਤੀ ਕਰ ਦਿਆਂ। ਹਾਂਜੀ ਖੜੇ ਹੋਏ ਸੋ ਬੇਨਤੀ ਕਰ। ਬਾਬਾ ਹਰੀਚੰਦ ਜੀ ਵੀ ਖੜੇ ਹੋ ਗਏ
ਤੇ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਚ ਬੇਨਤੀ ਕਰਦੇ ਹਨ। ਹੇ ਸੱਚੇ ਪਾਤਸ਼ਾਹ, ਮੇਰੇ ਘਰ ਵੀ ਲੜਕੀ ਹੈ, ਉਮਰ ਅਜੇ ਛੋਟੀ ਹੈ, 2 ਸਾਲ ਦੀ ਹੈ। ਜਦੋਂ ਵੱਡੀ ਹੋਵੇਗੀ ਸਾਹਿਬਜ਼ਾਦੇ ਦੇ ਚਰਨਾਂ ਦੀ ਦਾਸੀ ਬਣੇਗੀ। ਮੇਰੀ ਅਰਦਾਸ ਪ੍ਰਵਾਨ ਕਰੋ, ਮੈਂ ਆਪਣੀ ਬੇਟੀ ਦਾ ਰਿਸ਼ਤਾ ਸ੍ਰੀ ਹਰਗੋਬਿੰਦ ਜੀ ਨਾਲ ਪੱਕਾ ਕਰਦਾ ਹਾਂ। ਹਾਂਜੀ, ਆਪਣੀ ਬੇਟੀ ਨੂੰ ਮਹਾਰਾਜ ਜੀ ਆਪ ਜੀ ਦੇ ਸਾਹਿਬਜ਼ਾਦੇ ਦੀ ਸੇਵਾ ਲਈ ਦਿਆਂਗਾ, ਇਹ ਮੇਰੀ ਅਰਦਾਸ ਪ੍ਰਵਾਨ ਕਰੋ। ਸ੍ਰੀ ਹਰਗੋਬਿੰਦ ਜੀ ਦੀ ਸੇਵਾ ਕਰੇਗੀ ਮੇਰੀ ਬੇਟੀ, ਮੈਂ ਆਪਣੀ ਬੇਟੀ ਦਾ ਰਿਸ਼ਤਾ 6ਵੇਂ ਪਾਤਸ਼ਾਹ ਤੋਂ ਹੀ ਕਰਾਂਗਾ। ਹਾਂਜੀ, ਆਪ ਅਨਾਥਾਂ ਦੇ ਨਾਥ ਹੋ, ਗਰੀਬਾਂ ਨੂੰ ਨਿਵਾਜਣ ਵਾਲੇ ਹੋ, ਨਿਵਾਣਿਆਂ ਦੇ ਮਾਣ ਹੋ ਤੇ ਨਿਤਾਣਿਆਂ ਦੇ ਤਾਣ ਹੋ। ਹਾਂਜੀ, ਇਸ ਕਰਕੇ ਹੱਥ ਜੋੜ ਕੇ ਮੈਂ ਗਰੀਬ ਦੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਤੁਸੀਂ ਮੰਨ ਲਓ ਸੱਚੇ ਪਾਤਸ਼ਾਹ। ਇਹ ਮੇਰੀ ਬੇਟੀ ਦਾ ਰਿਸ਼ਤਾ ਵੀ ਸਵੀਕਾਰ ਕਰੋ, ਸਗਾਈ ਪ੍ਰਵਾਨ ਕਰੋ। ਮੈਂ ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਸ੍ਰੀ ਅਰਜਨ ਸੁਣ ਕੇ ਸਿੱਖ ਬੇਨਤੀ, ਬਾਬਾ ਹਰੀ ਚੰਦ ਜੀ ਦੀ ਬੇਨਤੀ ਗੁਰੂ 5ਵੇਂ ਪਾਤਸ਼ਾਹ ਨੇ ਸੁਣ ਲਈ। ਪ੍ਰੇਮ ਦੇ ਵੱਸ ਹੋ ਗਏ, ਕਹਿਣ ਲੱਗੇ ਠੀਕ ਹੈ, ਕੋਈ ਗਿਣਤੀ ਮਿਣਤੀ ਚ ਨਹੀਂ ਪਏ, ਗੁਰੂ ਪ੍ਰੇਮ ਦੇ ਵੱਸ ਹੁੰਦੇ ਆ ਸਾਧ ਸੰਗਤ ਦੀ। ਦੁਨਿਆਵੀ ਲੋਕ ਕਿੰਤੂ ਪਰੰਤੂ ਚ ਪਏ ਰਹਿੰਦੇ ਆ, ਮਹਾਂਪੁਰਸ਼ ਤੋਂ ਕਿੰਤੂ ਪਰੰਤੂ ਤੋਂ ਉੱਤੇ ਹੁੰਦੇ ਆ, ਉਹਦਾ ਉਸ ਹੁਕਮ ਰਜਾਈ ਚੱਲਣਾ, ਪਰਮਾਤਮਾ ਦੇ ਭਾਣੇ ਵਿੱਚ ਚੱਲਦੇ। ਇਹ ਦੋ ਰਿਸ਼ਤੇ ਹੋਏ ਮਹਾਰਾਜ 6ਵੇਂ ਪਾਤਸ਼ਾਹ, ਇੱਕੋ ਟਾਈਮ ਮਾਤਾ ਦਮੋਦਰੀ ਜੀ ਨਾਲ, ਜੋ ਬਾਬਾ ਨਰੈਣ ਦਾਸ ਦੀ ਬੇਟੀ ਡੱਲੇ ਵਾਸੀ ਡੱਲਾ ਨਗਰ ਸੁਲਤਾਨਪੁਰ ਦੇ ਲਾਗੇ ਹੈ, ਉੱਥੋਂ ਦੇ ਸੀ ਬਾਬਾ ਨਰੈਣ ਦਾਸ ਜੀ, ਭਾਈ ਪਾਰੋ ਬ੍ਰਹਮ ਗਿਆਨੀ ਦੇ ਪੋਤਰੇ ਸਨ। ਉਹਨਾਂ ਦੀ ਬੇਟੀ ਸੀ ਅੱਗੋਂ ਬਾਬੇ ਨਰੈਣ ਦਾਸ ਦੀ ਮਾਤਾ ਦਮੋਦਰੀ, ਜਿਨ੍ਹਾਂ ਦੇ ਉਧਰ ਤੋਂ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ। ਅਤੇ ਬਾਬਾ ਗੁਰਦਿੱਤਾ ਜੀ ਦੇ ਅੱਗੋਂ ਗੁਰੂ ਮਹਾਰਾਜ 7ਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ, ਯਾਨੀ ਮਾਤਾ ਦਮੋਦਰੀ ਦੇ ਪੋਤਰੇ ਸਨ ਗੁਰੂ ਹਰਿਰਾਇ ਸਾਹਿਬ ਜੀ। ਗੁਰੂ ਹਰਿਰਾਇ ਸਾਹਿਬ ਦੀ ਦਾਦੀ ਸੀ ਮਾਤਾ ਦਮੋਦਰੀ ਜੀ, ਜਿਨ੍ਹਾਂ ਦਾ ਰਿਸ਼ਤਾ ਅੱਜ ਹੋਇਆ। ਦੂਜੀ ਮਾਤਾ ਨਾਨਕੀ ਜੀ, ਜਿਨ੍ਹਾਂ ਦੇ ਪੁੱਤਰ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਪੋਤਰੇ ਸਨ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਮਹਾਰਾਜ। ਇਹ ਦੋਵੇਂ ਮਹਾਰਾਜ, ਇੱਕ 7ਵੇਂ ਪਾਤਸ਼ਾਹ ਦੀ ਦਾਦੀ, ਇੱਕ 10ਵੇਂ ਪਾਤਸ਼ਾਹ ਦੀ ਦਾਦੀ ਬਣੀ। ਇਹ ਦੋਵੇਂ ਰਿਸ਼ਤੇ ਇਕੱਠੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਅੱਜ ਹੋਏ ਹਨ। ਹਾਂਜੀ, ਮਹਾਰਾਜ 6ਵੇਂ 5ਵੇਂ ਪਾਤਸ਼ਾਹ ਕਹਿੰਦੇ, ਬਾਬਾ ਬੁੱਢਾ ਜੀ ਇਹ ਵੀ ਲੈ ਲਓ ਰਿਸ਼ਤਾ, ਇਹ ਸਿੱਖ ਪ੍ਰੇਮ ਨਾਲ ਬੇਨਤੀ ਕਰ ਰਿਹਾ, ਇਹ ਵੀ ਪ੍ਰਵਾਨ ਕਰ ਲਓ, ਇਹਨੂੰ ਨਾ ਨਾ ਕਰੋ। ਹਾਂਜੀ, ਗੁਰੂ ਕੇ ਸਿੱਖਾਂ ਦੀ ਆਸਾ ਪੂਰੀ ਕਰੀਏ। ਹਾਂਜੀ, ਮਹਾਰਾਜ ਕਹਿੰਦੇ ਸਾਡਾ ਲੈਣਾ ਦੇਣਾ ਸਿੱਖਾਂ ਨਾਲ ਹੀ ਹੈ। ਸੰਤਨ ਸਿਉਂ ਮੇਰੀ ਲੇਵਾ ਦੇਵੀ, ਸੰਤਨ ਸਿਉਂ ਵਿਵਹਾਰਾ, ਸੰਤਨ ਸਿਉਂ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਮਹਾਰਾਜ ਕਹਿੰਦੇ ਸਾਡਾ ਲੈਣ ਦੇਣ ਗੁਰੂ ਕੇ ਪਿਆਰਿਆਂ ਸਾਧੂ ਸੰਤਾਂ ਨਾਲ ਹੀ ਹੈ, ਅਸੀਂ ਮਾਇਆਧਾਰੀਆਂ ਤੋਂ ਕੀ ਲੈਣਾ। ਹਾਂਜੀ, ਗੁਰਸਿੱਖਾਂ ਦੀ ਸਾਂਝ ਵੱਡੀ, ਗੁਰਸਿੱਖੀ ਦੀ ਸਾਂਝ ਵੱਡੀ ਹੁੰਦੀ ਹੈ। ਇਹ ਗੁਰੂ ਕੇ ਪਿਆਰੇ ਸਿੱਖ ਹਨ, ਇਹਨਾਂ ਦਾ ਰਿਸ਼ਤਾ ਲੈ ਲਈਏ। ਹਾਂਜੀ, ਜਿਵੇਂ ਬਾਬਾ ਨਰੈਣ ਦਾਸ ਦੀ ਬੇਟੀ ਦਮੋਦਰੀ ਦਾ ਰਿਸ਼ਤਾ ਲਿਆ ਸੀ, ਬਾਬੇ ਹਰੀ ਚੰਦ ਦੀ ਬੇਟੀ ਮਾਤਾ ਨਾਨਕੀ ਦਾ ਰਿਸ਼ਤਾ ਵੀ ਲੈ ਲਿਆ। ਅਤੇ ਬਾਬਾ ਹਰੀ ਚੰਦ ਜੀ ਨੇੜੇ ਹੋ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਮੱਥੇ 'ਤੇ ਦੂਜਾ ਟਿੱਕਾ ਲਾ ਦਿੱਤਾ। ਹਾਂਜੀ, ਉਹਨਾਂ ਨੇ ਵੀ ਸਗਨ ਪਾ ਦਿੱਤਾ ਝੋਲੀ ਵਿੱਚ ਅਤੇ ਟਿੱਕਾ ਲਾ ਦਿੱਤਾ ਮੱਥੇ 'ਤੇ। ਦੋਵੇਂ ਰਿਸ਼ਤੇ ਪੱਕੇ ਹੋ ਗਏ। ਹਾਂਜੀ, ਇਹ ਕੌਤਕ ਸਾਰੀ ਦੁਨੀਆ ਦੇਖ ਰਹੀ ਸੀ, ਹਜ਼ਾਰਾਂ ਸੰਗਤਾਂ ਦੇਖ ਰਹੀਆਂ ਸਨ, ਸਾਰੇ ਹੈਰਾਨ ਹੋ ਰਹੇ ਸਨ ਵੀ ਗੁਰੂ ਦੇ ਰੰਗ ਨਿਆਰੇ ਹੈ। ਖਿਨ ਮੈਂ ਅਵਰ, ਖਿਨ ਮੈਂ ਅਵਰਾ, ਖਿਨ ਵਿੱਚ ਹੋਰ ਅਤੇ ਖਿਨ 'ਚ ਹੋਰ ਹੋ ਗਿਆ।
ਪਹਿਲਾਂ ਖੁਸ਼ੀ ਸੀ, ਬੜੀ ਖੁਸ਼ੀ ਸੀ ਵੀ ਅੱਜ ਸਾਹਿਬਜ਼ਾਦੇ ਨੂੰ ਸਗਾਈ ਹੋਣੀ ਹੈ, ਰਿਸ਼ਤਾ ਹੋਣਾ। ਦੂਰੋਂ ਦੂਰੋਂ ਸੰਗਤ ਆਈ ਬੈਠੀ ਸੀ, ਦੀਵਾਨ ਸਜਿਆ ਸੀ, ਦਿੱਲੀ ਤੋਂ ਸ਼ਗਨ ਲੈ ਕੇ ਚੰਦੂ ਦੇ ਲਾਗੀ ਆ ਵੀ ਗਏ ਸੀ। ਸ਼ਗਨ ਪੈਣ ਲੱਗਾ ਸੀ, ਰੁਕਾਵਟ ਪੈ ਗਈ। ਦਿੱਲੀ ਦੀ ਸੰਗਤ ਦੀ ਚਿੱਠੀ ਆ ਗਈ ਵੀ ਇਹ ਆਪ ਤੇ ਚੁਬਾਰਾ ਬਣਦਾ, ਗੁਰੂ ਨੂੰ ਮੋਰੀ ਦੱਸਦਾ, ਇਹਦੇ ਨਾਲ ਰਿਸ਼ਤਾ ਨਹੀਂ ਕਰਦਾ। ਗੁਰੂ ਜੀ ਨੇ ਨਾ ਕਰ ਦਿੱਤੀ, ਨਾ ਕੀਤੀ ਤੇ ਸਾਰੀ ਸੰਗਤ ਸਨਾਟਾ ਛਾ ਗਿਆ ਵੀ ਹੈ ਕਿੱਡਾ ਵਧੀਆ ਪ੍ਰੋਗਰਾਮ ਹੋਣ ਲੱਗਾ ਸੀ, ਵਿੱਚ ਭਿੰਗੜਾ ਪੈ ਗਈ, ਕੰਮ ਰੁਕ ਗਿਆ। ਪੰਜ ਦਸ ਵੀਹ ਮਿੰਟ ਅੱਧਾ ਘੰਟਾ ਇਹ ਚਰਚਾ ਚੱਲਦੀ ਰਹੀ। ਇੰਨੇ ਨੂੰ ਉਹ ਰਿਸ਼ਤਾ ਤਾਂ ਮਹਾਰਾਜ ਨੇ ਰਿਜੈਕਟ ਕਰ ਦਿੱਤਾ ਵੀ ਨਹੀਂ ਲੈਣਾ, ਪਰ ਬਾਬਾ ਨਰਾਇਣ ਦਾਸ ਜੀ ਨੇ ਆਪਣੀ ਬੇਟੀ ਦਮੋਦਰੀ ਦਾ ਰਿਸ਼ਤਾ ਜਦੋਂ ਕਰ ਦਿੱਤਾ ਫਿਰ ਖੁਸ਼ੀ ਹੋ ਗਈ। ਉਸ ਖੁਸ਼ੀ ਤੇ ਦੂਜੀ ਖੁਸ਼ੀ ਹੋ ਗਈ ਜਦੋਂ ਬਾਬਾ ਜੀ ਬਾਬਾ ਹਰੀਚੰਦ ਜੀ ਨੇ ਵੀ ਆਪਣੀ ਬੇਟੀ ਮਾਤਾ ਨਾਨਕੀ ਦਾ ਰਿਸ਼ਤਾ ਸ੍ਰੀ ਹਰਗੋਬਿੰਦ ਜੀ ਨੂੰ ਦੇਣਾ ਕਰ ਲਿਆ। ਦੋ ਰਿਸ਼ਤੇ ਹੋ ਗਏ। ਸੰਗਤ ਕਹਿੰਦੀ ਧੰਨ ਗੁਰੂ ਸੱਚੇ ਪਾਤਸ਼ਾਹ, ਤੁਹਾਡੀ ਲੀਲਾ ਨਿਆਰੀ ਹੈ, ਚੰਦੂ ਦੀ ਬੇਟੀ ਦਾ ਰਿਸ਼ਤਾ ਛੱਡਿਆ ਤੇ ਦੋ ਹੋ ਗਏ ਰਿਸ਼ਤੇ ਅੱਗੇ। ਹਾਂਜੀ, ਸਾਰਿਆਂ ਨੂੰ ਖੁਸ਼ੀ ਹੋਈ, ਸਾਰੇ ਬਹੁਤ ਪ੍ਰਸੰਨ ਹੋਏ ਹੁਣ। ਹਾਂਜੀ, ਸਾਰੇ ਪਰਸਪਰ ਆਪਸ ਵਿੱਚ ਇੱਕ ਦੂਜੀ ਨੂੰ ਵਧਾਈਆਂ ਦੇਣ ਲੱਗ ਪਏ ਸਿੱਖ। ਹਾਂਜੀ, ਕਹਿੰਦੇ ਇੱਕ ਦੀ ਥਾਂ ਤੇ ਇੱਕ ਛੱਡੀ ਸੀ, ਦੋ ਸਗਾਈਆਂ ਹੋ ਗਈਆਂ। ਹਾਂਜੀ, ਸਤਿਗੁਰ ਕੇ ਘਰ ਕਮੀ ਨਾ ਕੋਈ, ਗੁਰੂ ਦੇ ਘਰ ਕੋਈ ਕਮੀ ਨਹੀਂ ਹੈ, ਗੁਰੂ ਦੇ ਘਰ ਕੋਈ ਘਾਟਾ ਨਹੀਂ ਹੈ। ਹਾਂਜੀ, ਕਹਿੰਦੇ ਚੰਦੂ ਦੇ ਧਨ ਤੋਂ ਅਸੀਂ ਲੈਣਾ ਕੀ ਹੈ, ਗੁਰੂ ਘਰ ਦੇ ਵਿੱਚ ਸਾਰਾ ਕੁਝ ਹੈ, ਉਹ ਅਮੀਰ ਹੋਵੇਗਾ ਆਪਣੇ ਘਰ ਹੋਵੇ, ਚੰਦੂ ਤੋਂ ਅਸੀਂ ਕੀ ਲੈਣਾ। ਹਾਂਜੀ, ਕਹਿੰਦੇ ਚੰਦੂ ਕੋਲ ਮਾਇਆ ਹੈ, ਉਹ ਆਪਣੇ ਘਰ ਰੱਖੇ, ਗੁਰੂ ਨਾਨਕ ਦੇ ਘਰ ਕਿਹੜੀ ਕਮੀ ਹੈ, ਇਹ ਵੀ ਤਾਂ ਬਾਦਸ਼ਾਹ ਦਾ ਘਰ ਹੈ, ਹਜ਼ਾਰਾਂ ਦਾ ਲੈਣ ਦੇਣ ਇੱਥੇ ਚੱਲਦਾ ਹੈ। ਹਾਂਜੀ, ਇੱਥੇ ਕੋਈ ਕਮੀ ਨਹੀਂ, ਗੁਰੂ ਦਾ ਘਰ ਵੱਡਾ ਹੈ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਹਾਂਜੀ, ਜੇਕਰ ਤਿਸਕੇ ਹੋਵਤ ਨਾਤਾ, ਜੇ ਚੰਦੂ ਦੀ ਬੇਟੀ ਨਾਲ ਰਿਸ਼ਤਾ ਹੋ ਜਾਂਦਾ, ਚੰਦੂ ਦੇ ਨਾਲ ਦਾ ਸੰਬੰਧ ਜੁੜ ਜਾਂਦਾ, ਅੱਜ ਨਹੀਂ ਤੇ ਕੱਲ ਕੋਈ ਝਗੜਾ ਹੋਣਾ ਸੀ। ਹੰਕਾਰੀ ਬੰਦਿਆਂ ਨਾਲ ਕਿੰਨਾ ਕੁ ਚਿਰ ਸੁੱਖ ਦੀ ਗੁਜ਼ਾਰ ਲਾਂਗੇ, ਕਦੀ ਨਾ ਕਦੀ ਕਦੀ ਨਾ ਕਦੀ ਛੇੜ ਛਿੜਨੀ ਹੈ। ਹੰਕਾਰੀ ਬੰਦਾ ਅੱਜ ਨਹੀਂ ਤੇ ਕੱਲ ਕੋਈ ਨਾ ਕੋਈ ਬਖਾਦ ਖੜਾ ਕਰ ਦਿੰਦਾ। ਹਾਂਜੀ, ਕਿਉਂਕਿ ਚੰਦੂ ਬਾਦਸ਼ਾਹ ਦਾ ਦੀਵਾਨ ਹੋਣ ਕਰਕੇ ਆਪਣੀ ਦੀਵਾਨਗੀ ਦੇ ਵਿੱਚ ਹੀ ਦੀਵਾਨਾ ਹੋਇਆ ਫਿਰਦਾ। ਹੰਕਾਰ ਹੈ ਉਹਨੂੰ ਵੀ ਮੈਂ ਦੀਵਾਨ, ਮੈਂ ਬਾਦਸ਼ਾਹ ਦਾ ਦੀਵਾਨ, ਮੇਰੀ ਬਾਦਸ਼ਾਹ ਨਾਲ ਗੱਲਬਾਤ ਹੈ, ਮੈਂ ਕਿਸੇ ਨੂੰ ਕੀ ਸਮਝਦਾ, ਹੰਕਾਰੀ ਹੈ ਨਾ। ਬੋਲੇ ਤੇ ਕਬ ਵਰਤ ਵਿਗਾੜਾ, ਕਦੀ ਨਾ ਕਦੀ ਗੱਲ ਬੋਲ ਵਿਗਾੜ ਹੋ ਹੀ ਜਾਣੀ ਸੀ। ਜੇ ਕੋ ਆਖੇ ਬੋਲ ਵਿਗਾੜ ਤਾਂ ਲਿਖੀਏ ਸਿਰ ਗਵਾਰਾ ਗਵਾਰ। ਬੋਲ ਵਿਗਾੜ ਕੌਣ ਹੁੰਦਾ, ਇਹੋ ਜਿਹੀ ਗੱਲ ਕਰਨੀ ਜਿਹਦੇ ਨਾਲ ਝਗੜਾ ਹੋ ਜੇ, ਇਹੋ ਜਿਹਾ ਬੋਲ ਬੋਲਣਾ ਜਿਹਦੇ ਨਾਲ ਲੜਾਈ ਹੋ ਜੇ। ਬੋਲਣ ਦਾ ਸਾਧ ਜੀ ਬੜਾ ਮਹੱਤਵ ਹੈ। ਬਿਤਾਲ ਕਹਿ ਬਿਕਰਮ ਸੁਣੋ ਜੀਵ ਸੰਭਾਰੇ ਬੋਲੀਏ। ਬੈਤਾਲ ਨੂੰ, ਬੈਤਾਲ ਨੇ ਬਿਕਰਮ ਰਾਜੇ ਨੂੰ ਉਪਦੇਸ਼ ਦਿੱਤਾ ਸੀ, ਬੈਤਾਲ ਕਹਿ ਬਿਕਰਮ ਸੁਣੋ ਜੀਵ ਸੰਭਾਰੇ ਬੋਲੀਏ, ਜਦੋਂ ਵੀ ਬੋਲੀਏ ਜੀਵ ਸੰਭਾਲ ਕੇ ਬੋਲੀਏ, ਕਿਉਂਕਿ ਕਈ ਵਾਰੀ ਕਿਸੇ ਨੂੰ ਮਾੜਾ ਸ਼ਬਦ ਲੱਗੇ ਝਗੜਾ ਲੜਾਈ ਹੋ ਜਾਂਦਾ। ਅਤੇ ਇਸ ਕਰਕੇ ਜੇ ਕੋ ਆਖੇ ਬੋਲ ਵਿਗਾੜ ਤਾਂ ਲਿਖੀਏ ਸਿਰ ਗਵਾਰਾ ਗਵਾਰ। ਜਿਹੜਾ ਬੋਲ ਵਿਗਾੜ ਹੈ ਕਿਸੇ ਨਾਲ ਗੱਲ ਕਰਕੇ ਲੜਾਈ ਪਾਉਣ ਵਾਲਾ ਬੰਦਾ, ਉਹ ਮੂਰਖਾ ਸਿਰ ਮੂਰਖ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਚੰਦੂ ਜਿਹੜਾ ਹੈ ਇਹ ਬੋਲ ਵਿਗਾੜ ਬੰਦਾ, ਜਿਹੜਾ ਪਹਿਲੇ ਦਿਨ ਹੀ ਕਹਿ ਰਿਹਾ ਵੀ ਚੁਬਾਰੇ ਦੀ ਅਟਮੋਰੀ ਨੂੰ ਲਾਏ, ਬੋਲਣਾ ਹੀ ਨਹੀਂ ਆਉਂਦਾ ਉਹਨੂੰ। ਚਲੋ ਹੰਕਾਰੀ ਵੀ ਹੋਵੇ, ਮਾਇਆਧਾਰੀ ਵੀ ਹੋਵੇ, ਕਮ ਸੇ ਕਮ ਬੋਲਣਾ ਤਾਂ ਆਵੇ। ਫਿਰ ਬੋਲਣਾ ਵੀ ਕਿਹਨਾਂ ਨਾਲ, ਕੁੜਮਾਂ ਨਾਲ,
अपनी लड़की देनी है तो लड़के वालों नूं यह कहना भी तुसी मोरी असी चवारे। जिहड़ा पहले दिन वह कर रहा बाद च पता नहीं की करता। संगत सोचती है भी उहदे नाल निभणी कोई नहीं सी गुरु साहब दी। उस बंदे दे नाल गुरु साहब का रिश्ता ठीक नहीं सी बहना। चंगा ही होया गुरु जी ने जवाब देता। गुरु के सिख ब्रह्म ज्ञानी दी अंस बस भाई पारों की पड़पोतरी का रिश्ता मिल गया। गुरु के सिखा का रिश्ता साध संगत जी अज भी यही सिखा समझ लेना चाहिए। जिथे सिखी है उत्थे सब कुछ है, जिथे सिखी नहीं उत्थे कुछ भी नहीं। जिन्ना मर्जी पैसा हो, पैसे वाले के रिश्ते चौथे दिन टुट जाते। कई लोग पैसा वेख के रिश्ता करते, अजकल भी तगड़ा घर होगा उत्थे रिश्ता करेंगे बच्ची बच्चे का, चार के दिन पिछों खटपड़ शुरू हो जाती है, फिर डिवोर्स हो जाते हैं। जे सिखी वेखी होवे, प्यार वेख्या होवे, सिखी भी दो तरह की माफ कर देना। अजकल सिखी एक तो है विखावे की, एक है असल में जिहड़ी अंदरों सिखी हो, भावना श्रद्धा ज्ञान हलीमी प्यार होवे, वो अंदर की गल गुरबाणी के हिसाब न बनी होवे ते फिर नहीं खटपट होंदी। ते जे बाहरों असी देख लैने भी चंगी लंबी कृपान पाई है, चंगी मोटी मोटा कड़ा पाया, उच्ची दस्तार बनी है, ते अंदरों कई बारी कुछ होर ही होंदा, वो भी कई बारी गड़बड़ हो जाती है। सो सिखी जिहड़ी असल सिखी वो है जो गुरु नानक सच्चे पातशाह गुरु गोबिंद सिंह जी मत दित्ती, सिक्ख्या दित्ती है, जिन्ह के अंदर वो गुरमत है उन्हां दी निभ जाती है। आखो सतनाम श्री वाहे, उन्हां दी निभ जाती है। तो जिहड़े नहीं उस गल नूं समझदे उन्हां दी बेरुखी हो जाती है। सच्चे पातशाह महाराज दे सिख कहिंदे भी चंगा होया हंकारी नालों रिश्ता टुटिया, मनमुखा नालों टुटिया भरी जन माया मोह प्यार। मनमुखा नालों टुटी चंगी, गुरु के सिखा नाल ही बनावे यही अरदास करनी चाहिए है। मेरी संता संग बिहावे। हाँ जी, गुरु साहब जी हंकारियां दे बचन नहीं सुनना चाहते, तो हंकारियां नूं भी गुरु की गल समझ नहीं आती, इस करके हंकारी बंदे नाल निभणी नहीं सी। चंदू हृदय अशरदा धारी, चंदू नास्तक है अशरदक है, उहदे मन च गुरु का प्रभु का परमेश्वर का प्यार कोई नहीं। उहनू की पता गुरु नानक की वड्याई की है, उहनू की पता गुरु रामदास की महिमा की है। उस हंकारी बंदे ने कदी ना कदी जदों भी मिलना सी उहने गुरुआं की निरादरी करनी सी, उन्हें फिक्के बोल बोलने सन, ते जां ते फिर सुनने पैने सन, ते गुरु साहब सुन नहीं सकते। अपनी निंदा तो सुन सकते पर अपने गुरुओं